ਹੈਲੋ ਫਰੈਂਡ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਫਿਰ ਤੋਂ ਸਵਾਗਤ ਹੈ, ਵੈਲਕਮ ਹੈ ਮੇਰੇ ਟਿਊਬਕਾਸਟ ਚੈਨਲ ਤੇ। ਅੱਜ ਦੀ ਅਸੀਂ ਵੀਡੀਓ ਜਿਹੜੀ ਕ੍ਰੀਏਟ ਕਰਨ ਜਾ ਰਹੇ ਹਾਂ, ਉਹ ਵੀਡੀਓ ਬਣਾਈ ਜਾਏਗੀ ਕਿ ਤੁਸੀਂ ਆਪਣਾ ਜੀਮੇਲ ਤੇ ਜੇ ਤੁਹਾਨੂੰ ਪਾਸਵਰਡ ਕਈ ਵਾਰੀ ਭੁੱਲ ਜਾਂਦਾ, ਬੰਦੇ ਨੂੰ ਕਈ ਵਾਰੀ ਫਰਗੈਟ ਹੋ ਜਾਂਦਾ, ਤਾਂ ਉਹਨੂੰ ਕਿੱਦਾਂ ਰੀਸੈਟ ਕਰ ਸਕਦੇ ਹੋ, ਉਹਨੂੰ ਫਿਰ ਕਿੱਦਾਂ ਰਿਕਵਰ ਕਰ ਸਕਦੇ ਹੋ ਆਪਣੀ ਈਮੇਲ ਆਈਡੀ ਨੂੰ। ਤੇ ਚਲੋ ਆ ਜਾਓ, ਚੱਲਦੇ ਹਾਂ ਵੀਡੀਓ ਦੇ ਵਿੱਚ, ਬਣਾਉਂਦੇ ਹਾਂ ਫਿਰ ਅੱਜ ਕਰਦੇ ਹਾਂ ਤੁਹਾਡੀ ਜੀਮੇਲ ਆਈਡੀ ਫਿਰ ਰਿਕਵਰ। ਚਲੋ ਆ ਜਾਓ ਫਿਰ ਵੀਡੀਓ 'ਚ। ਹੈਲੋ ਫਰੈਂਡ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਫਿਰ ਤੋਂ ਸਵਾਗਤ ਹੈ, ਵੈਲਕਮ ਹੈ ਮੇਰੇ ਟਿਊਬਕਾਸਟ ਚੈਨਲ ਤੇ। ਅੱਜ ਦੀ ਅਸੀਂ ਵੀਡੀਓ ਜਿਹੜੀ ਕ੍ਰੀਏਟ ਕਰਨ ਜਾ ਰਹੇ ਹਾਂ, ਉਹ ਵੀਡੀਓ ਬਣਾਈ ਜਾਏਗੀ ਕਿ ਤੁਸੀਂ ਆਪਣਾ ਜੀਮੇਲ ਤੇ ਜੇ ਤੁਹਾਨੂੰ ਪਾਸਵਰਡ ਕਈ ਵਾਰੀ ਭੁੱਲ ਜਾਂਦਾ, ਬੰਦੇ ਨੂੰ ਕਈ ਵਾਰੀ ਫਰਗੈਟ ਹੋ ਜਾਂਦਾ, ਤਾਂ ਉਹਨੂੰ ਕਿੱਦਾਂ ਰੀਸੈਟ ਕਰ ਸਕਦੇ ਹੋ, ਉਹਨੂੰ ਫਿਰ ਕਿੱਦਾਂ ਰਿਕਵਰ ਕਰ ਸਕਦੇ ਹੋ ਆਪਣੀ ਈਮੇਲ ਆਈਡੀ ਨੂੰ। ਰਿਕਵਰ ਕਰਨਾ ਹੀ ਪਾਸਵਰਡ। ਤੇ ਸਾਰਿਆਂ ਨਾਲ ਪਹਿਲਾਂ ਜਾਵਾਂਗੇ ਅਸੀਂ ਆਪਣੇ ਕ੍ਰੋਮ ਤੇ ਪਹਿਲਾਂ ਕ੍ਰੋਮ ਓਪਨ ਕਰਾਂਗੇ। ਕ੍ਰੋਮ ਤੇ ਜਾ ਕੇ ਤੁਸੀਂ ਪਹਿਲਾਂ ਜਿੱਦਾਂ ਜੀਮੇਲ ਦੇ ਵਿੱਚ ਜਾਂਦੇ ਹੋ, ਤੁਸੀਂ ਆਪਣਾ ਨਾ ਗੂਗਲ ਅਕਾਊਂਟ ਤੇ ਜਾਂ ਜੀਮੇਲ ਤੇ ਇੱਥੇ ਮੈਂ ਕਲਿੱਕ ਕਰਾਂਗਾ, ਗੋ ਟੂ ਗੂਗਲ ਅਕਾਊਂਟ। ਗੂਗਲ ਅਕਾਊਂਟ ਤੇ ਜਾ ਕੇ ਤੁਹਾਡੀ ਆਈਡੀ ਇੱਦਾਂ ਸ਼ੋਅ ਹੁੰਦੀ ਹੋਣੀ, ਤੁਸੀਂ ਜਦੋਂ ਤੁਹਾਡੀ ਇੱਦਾਂ ਆਈਡੀ ਸ਼ੋਅ ਹੁੰਦੀ ਪਈ ਆ, ਤੁਸੀਂ ਉਹਦੇ ਤੇ ਜਾਂਦੇ ਹੋ। ਈਜ਼ਲੀ ਜਦੋਂ ਐਂਟਰ ਪਾਸਵਰਡ ਕਰਨਾ ਹੁੰਦਾ, ਕਈ ਵਾਰੀ ਬੰਦਾ ਭੁੱਲ ਜਾਂਦਾ, ਜਿੱਦਾਂ ਬੰਦਾ ਕੁਛ ਵੀ ਟਾਈਪ ਕਰ ਦਿੰਦਾ, ਉਹ ਕਹਿੰਦੇ ਨਹੀਂ ਰੋਂਗ ਪਾਸਵਰਡ ਹੈ। ਫਿਰ ਤੁਸੀਂ ਐਂਟਰ ਕਰੋਗੇ, 3 ਵਾਰੀ ਤੁਹਾਨੂੰ ਚਾਂਸ ਦਿੰਦਾ। ਜਦੋਂ 3 ਵਾਰੀ ਤੁਹਾਡਾ ਮਤਲਬ ਕਿ ਪੀਰੀਅਡ ਆਊਟ ਹੋ ਜਾਏਗਾ, 3 ਵਾਰੀ ਤੁਸੀਂ ਟਰਾਈ ਕਰ ਲਿਆ, ਫਿਰ ਉਹ ਤੁਹਾਨੂੰ ਕਹਿੰਦਾ ਕਿ ਫਰਗੇਟ ਪਾਸਵਰਡ ਕਰਕੇ ਤੁਸੀਂ ਆਪਣਾ ਫਿਰ ਰਿਕਵਰ ਕਰ ਸਕਦੇ ਹੋ। ਉਹ ਰਿਕਵਰ ਤਾਂ ਹੀ ਹੋਏਗਾ ਕਿ ਜਿੱਦਾਂ ਮੈਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਆਪਣਾ ਉਹਦੇ ਵਿੱਚ ਕੋਈ ਈਮੇਲ ਐਡਰੈਸ ਦਿੱਤਾ ਹੋਣਾ ਚਾਹੀਦਾ ਜਾਂ ਆਪਣਾ ਫੋਨ ਨੰਬਰ ਕੋਈ ਦਿੱਤਾ ਹੋਣਾ ਚਾਹੀਦਾ, ਜਿਹਦੇ ਤੇ ਉਹ ਰਿਕਵਰ ਕਰ ਸਕਣ। ਫਿਰ ਆਟੋਮੈਟਿਕਲੀ ਜਿੱਦਾਂ ਕਿ ਅਸੀਂ ਹੁਣ ਟਰਾਈ ਕੀਤਾ, 2 ਵਾਰੀ ਟਰਾਈ ਕਰਕੇ ਦੇਖ ਲਿਆ, ਤੀਜੀ ਵਾਰੀ ਫਿਰ ਦੇਖ ਲੈਂਦੇ ਹਾਂ। ਤੁਸੀਂ ਕਹਿੰਦੇ ਤੇ 3 ਵਾਰੀ ਕਰਕੇ ਦੇਖ ਲਿਆ, ਹੁਣ ਉਹ ਕਹਿੰਦਾ ਪਿਆ ਕਿ ਰੋਂਗ ਪਾਸਵਰਡ, ਟਰਾਈ ਅਗੇਨ, ਕਲਿੱਕ ਫੋਰਗੇਟ ਪਾਸਵਰਡ ਟੂ ਰੀਸੈਟ ਇਟ। ਤੇ ਹੁਣ ਅਸੀਂ ਦੇਖਾਂਗੇ ਇਹਨੂੰ ਰੀਸੈਟ ਕਿੱਦਾਂ ਕਰਨਾ। ਜਦੋਂ ਅਸੀਂ ਰੀਸੈਟ ਕਰਨਾ, ਉਹਨੂੰ ਆਟੋਮੈਟਿਕਲੀ ਅਸੀਂ ਹੁਣ ਜਾਵਾਂਗੇ ਫੋਰਗੇਟ ਪਾਸਵਰਡ ਤੇ, ਫੋਰਗੇਟ ਪਾਸਵਰਡ ਤੇ ਕਲਿੱਕ ਕਰਾਂਗੇ। ਹੁਣ ਜਦੋਂ ਫੋਰਗੇਟ ਪਾਸਵਰਡ ਤੇ ਜਾਂਦੇ ਆ, ਉਦੋਂ ਮੇਰੇ ਕੋਲ ਇਸ ਟਾਈਮ ਤਰਾਈ ਆਪਸ਼ਨ ਦਿਖਾਉਂਦਾ ਪਿਆ ਕਿ 3 ਆਪਸ਼ਨ ਦਿਖਾਉਂਦਾ ਪਿਆ ਕਿ ਜਿਹੜੀਆਂ ਮੈਂ ਦਿੱਤੀਆਂ ਨੇ, ਮੇਰੀ ਈਮੇਲ ਐਡਰੈਸ, 2 ਈਮੇਲ ਐਡਰੈਸ ਨੇ, ਤੇ ਮੇਰਾ ਫੋਨ ਨੰਬਰ। ਹੁਣ ਮੈਂ ਇਹਨਾਂ ਦੇ ਵਿੱਚੋਂ ਕੋਈ ਵੀ ਚੂਜ਼ ਕਰ ਸਕਦਾ ਜਿਹੜੇ ਮੈਨੂੰ ਈਜ਼ੀ ਹੋਣ। ਜਿੱਦਾਂ ਮੇਰੇ ਕੋਲ ਨੋਰਮਲ ਤੁਹਾਡੇ ਕੋਲ ਫੋਨ ਹਮੇਸ਼ਾ ਕੋਲ ਰਹਿੰਦਾ ਨਾ, ਹਮੇਸ਼ਾ ਫੋਨ ਤੁਹਾਡੇ ਕੋਲ ਹੁੰਦਾ, ਤੁਸੀਂ ਐਜ਼ ਏ ਫੋਨ ਨੰਬਰ ਤੇ SMS ਮੰਗਾ ਕੇ SMS ਦੀ ਸਰਵਿਸ ਦੇ ਰਾਹੀਂ ਆਪਣਾ ਪਾਸਵਰਡ ਰਿਕਵਰ ਕਰ ਸਕਦੇ ਹੋ। ਜਾਂ ਆਪਣਾ ਜੇ ਤੁਸੀਂ ਈਮੇਲ ਆਈਡੀ ਮਤਲਬ ਕਿ ਤੁਹਾਡਾ ਮਤਲਬ ਕਿ ਈਮੇਲ ਆਈਡੀ ਕੋਈ ਜਿਹੜੀ ਦੂਸਰੀ ਭਰੀ ਆ, ਉਹ ਤੁਹਾਡੇ ਫੋਨ ਦੇ ਵਿੱਚ ਲੌਗਇਨ ਹੈ ਤੇ ਚਲਦੀ ਵੀ ਹੈ, ਤੇ ਤੁਸੀਂ ਆਪਣੀ ਈਮੇਲ ਆਈਡੀ 'ਚ ਈਜ਼ੀਲੀ ਇੱਕ 6 ਦਾ ਇੱਕ ਨੰਬਰ ਆਉਂਦਾ, ਉਹ ਤੁਸੀਂ ਫਿਲਅਪ ਕਰਕੇ ਤੇ ਆਪਣੀ ਆਈਡੀ ਰਿਕਵਰ ਕਰ ਸਕਦੇ ਹੋ। ਹੁਣ ਇਸ ਟਾਈਮ ਮੈਨੂੰ ਈਜ਼ੀਲੀ ਹੈਗਾ ਕਿ ਮੈਂ ਆਪਣੇ ਫ਼ੋਨ 'ਤੇ ਮੰਗਾਵਾਂ, ਕਿਉਂਕਿ ਫ਼ੋਨ ਮੇਰਾ ਕੋਲ ਪਿਆ ਮੇਰੇ। ਤੇ ਹੁਣ ਅਸੀਂ ਕਰਦੇ ਹਾਂ ਗੈਟ ਵੈਰੀਫਾਈ ਕੋਡ ਐਜ਼ ਏ ਫੋਨ ਨੰਬਰ। ਉਹਨਾਂ ਨੇ ਵੀ ਦੱਸਿਆ ਕਿ ਜਿਹੜਾ ਸਟੈਂਡਰਡ ਹੈ ਉਹ ਮਤਲਬ ਕਿ ਇਹੀ ਯੂਜ਼ ਕੀਤਾ ਜਾਂਦਾ ਜ਼ਿਆਦਾਤਰ ਫ਼ੋਨ ਨੰਬਰ 'ਤੇ। ਹੁਣ ਮੈਨੂੰ ਉਹਨਾਂ ਦਾ ਤੁਸੀਂ ਦੇਖ ਸਕਦੇ ਹੋ, ਮੈਨੂੰ ਉਹਨਾਂ ਦਾ ਇੱਕ ਕੋਡ ਆ ਗਿਆ। ਉਹ ਉੱਥੇ ਜ਼ਿਆਦਾ ਲਾਈਟ ਪੈਂਦੀ ਪਈ, ਉਹਦੇ ਕਰਕੇ ਲੱਭਦਾ ਨਹੀਂ ਪਿਆ। ਆਪਣਾ ਕੋਡ ਐਂਟਰ ਕਰਾਂਗਾ 252139। ਜਦੋਂ ਕੋਡ ਐਂਟਰ ਕਰਤਾ, ਫਿਰ ਅਸੀਂ ਕਰਾਂਗੇ ਨੈਕਸਟ। ਨੈਕਸਟ ਕਰਕੇ ਫਿਰ ਅੱਗੇ ਮੈਨੂੰ ਆ ਜਾਏਗਾ ਕਿ ਯੂ ਕੈਨ ਅਪਡੇਟ ਯੂਰ ਪਾਸਵਰਡ ਨਾਓ ਇਫ ਯੂ ਆਰ ਫੋਰਗੇਟਨ ਇਟ। ਉਹ ਜਾਂ ਕਹਿੰਦੇ ਕਿ ਤੁਸੀਂ ਅਪਡੇਟ ਕਰੋ ਤੇ ਜਾਂ ਕੰਟੀਨਿਊ ਉਹੀ ਪਾਸਵਰਡ ਰਹਿਣ ਦਿਓ, ਤੁਸੀਂ ਕੰਟੀਨਿਊ ਜਾ ਸਕਦੇ ਹੋ ਆਪਣੀ ਆਈਡੀ ਦੇ ਵਿੱਚ। ਪਰ ਮੈਂ ਸਲਾਹ ਦਾਂਗਾ ਕਿ ਜੇ ਤੁਸੀਂ ਭੁੱਲ ਜਾਂਦੇ ਹੋ, ਫਿਰ ਹਮੇਸ਼ਾ ਹੋ ਸਕਦਾ ਤੁਸੀਂ ਲਿਖਿਆ ਹੋਏ ਕਿਤੇ, ਤੁਹਾਡੇ ਕੋਲ ਉਸ ਟਾਈਮ ਨਾ ਹੋਏ, ਤੁਹਾਨੂੰ ਘਰ ਜਾ ਕੇ ਤੁਸੀਂ ਆਪਣਾ ਮਤਲਬ ਕਿ ਨੋਟਿਸ ਤੇ ਚੈੱਕ ਮਤਲਬ ਕਿ ਨੋਟਸ ਤੇ ਚੈੱਕ ਕਰੋ। ਜਾਂ ਕਈ ਵਾਰੀ ਜ਼ਿਆਦਾਤਰ ਲੋਕੀ ਫ਼ੋਨ ਤੇ ਵੀ ਜਿਹੜੇ ਨੋਟਸ ਹੁੰਦੇ ਨੇ, ਉਹਦੇ ਵਿੱਚ ਮਤਲਬ ਕਿ ਲਿਖ ਕੇ ਰਾਈਟ ਕਰਕੇ ਤੇ ਰੱਖ ਲੈਂਦੇ ਨੇ, ਤਾਂ ਕਿ ਉਹਨਾਂ ਨੂੰ ਫਿਰ ਸੇਫਟੀ ਐਜ਼ ਏ ਸੇਫਟੀ ਕਿ ਦੁਬਾਰਾ ਫਿਰ ਯੂਜ਼ ਕਰ ਸਕਣ। ਤੇ ਜਾਂ ਕਈ ਜਿਹੜੇ ਥੋੜ੍ਹੇ ਓਲਡ ਸਕੂਲ ਨੇ, ਤੇ ਉਹ ਥੋੜ੍ਹੇ ਜਿਹੇ ਆਪਣੇ ਕਾਪੀ 'ਤੇ ਰੱਖ ਲੈਂਦੇ ਨੇ ਲਿਖ ਕੇ, ਜਿਹੜੀ ਇੱਕ ਪਰਸਨਲ ਡਾਇਰੀ ਹੁੰਦੀ ਉਹਨਾਂ ਦੀ, ਉਹਦੇ ਵਿੱਚ ਸਾਰੇ ਆਈਡੀ ਤੇ ਪਾਸਵਰਡ ਲਿਖ ਕੇ ਰੱਖੇ ਹੁੰਦੇ ਨੇ। ਸ਼ਾਇਦ ਉਹਨਾਂ ਨੂੰ ਲੌਗਇਨ ਕਰਨਾ ਪਏ ਕਿਸੇ ਇੰਟਰਨੈਟ ਕਾਫੇ 'ਤੇ ਕੋਈ ਡਾਕੂਮੈਂਟ ਪ੍ਰਿੰਟ ਆਊਟ ਕਰਨ ਵਾਸਤੇ, ਉਹਨਾਂ ਕੋਲ ਨਾ ਹੋਏ, ਤੇ ਇਸ ਲਈ ਉਹ ਫੋਰਗੇਟ ਪਾਸਵਰਡ ਦਾ ਯੂਜ਼ ਕਰਨ। ਤੇ ਜੇ ਤੇ ਤੁਹਾਡੇ ਕੋਲ ਮਤਲਬ ਕਿ ਉਹ ਪਾਸਵਰਡ ਸੇਫ ਹੈਗਾ, ਤੁਸੀਂ ਲਿਖਿਆ, ਤੁਹਾਨੂੰ ਪਤਾ ਹੈ ਕਿ ਸੇਫ ਹੈ, ਤੇ ਫਿਰ ਤੁਸੀਂ ਭਾਵੇਂ ਉਹੀ ਯੂਜ਼ ਕਰ ਸਕਦੇ ਹੋ, ਫਿਰ ਕੰਟੀਨਿਊ ਰਹਿਣ ਦਿਓ। ਤੇ ਜੇ ਤੁਹਾਨੂੰ ਪਾਸਵਰਡ ਸੱਚੀ ਭੁੱਲ ਗਿਆ ਹੈ ਤੇ ਤੁਹਾਨੂੰ ਨਹੀਂ ਯਾਦ ਹੈ, ਫਿਰ ਆਲਰੇਡੀ ਤੁਸੀਂ ਅਪਡੇਟ ਪਾਸਵਰਡ, ਕ੍ਰੀਏਟ ਏ ਪਾਸਵਰਡ, ਉਹਨਾਂ ਨੇ ਹੁਣ ਤੁਹਾਡੇ ਕੋਲ ਪੁੱਛਿਆ ਕਿ ਜਿਹੜਾ ਤੁਸੀਂ ਨਵਾਂ ਪਾਸਵਰਡ ਦੇਣਾ। ਪਾਸਵਰਡ ਲਈ ਤੁਹਾਨੂੰ ਮੈਂ ਹਮੇਸ਼ਾ ਕਿਹਾ ਕਿ ਮੈਨੂੰ ਹੁਣੇ ਪਤਾ ਲੱਗਾ, ਥੋੜ੍ਹੇ ਚਿਰ 1-2 ਦਿਨ ਪਹਿਲਾਂ ਦੀ ਗੱਲ ਹੈ, ਕਿ ਮੈਨੂੰ ਹੁਣ ਪਤਾ ਲੱਗਾ ਕਿ AI ਨੇ ਇੱਕ ਸੋਫਟਵੇਅਰ ਕੱਢਿਆ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਟ ਹੈਗੀ ਆ।
ਉਹ ਪਾਸਵਰਡ ਵੀ ਕਰੈਕ ਕਰ ਸਕਦੀ ਹੈ। ਹੁਣ ਇਸ ਟਾਈਮ ਮੈਂ ਤੁਹਾਨੂੰ ਇਨਅਫੀਸ਼ੀਅਲ ਤੁਹਾਨੂੰ ਸਾਈਟ 'ਤੇ ਨਹੀਂ ਦੱਸ ਸਕਦਾ, ਪਰ ਫਿਰ ਵੀ ਤੁਹਾਡੀ ਸੇਫਟੀ ਲਈ ਦੱਸ ਦਿੰਦਾ। ਪਹਿਲਾਂ ਕਿਹਾ ਜਾਂਦਾ ਸੀ ਕਿ ਜਿਹੜਾ 8 ਡਿਜਿਟਸ ਦਾ ਕੋਈ ਵੀ ਜਿਹੜਾ ਪਾਸਵਰਡ ਹੈਗਾ ਉਹ ਸੇਫ ਮੰਨਿਆ ਜਾਂਦਾ, ਉਹ ਇੰਨੀ ਛੇਤੀ ਕਰੈਕ ਨਹੀਂ ਹੁੰਦਾ। ਪਰ ਉਹ ਆਈਡੀ ਦੇ ਆਰਟੀਫਿਸ਼ੀਅਲ ਇੰਟੈਲੀਜੈਂਟ ਜਿਹੜੀ ਉਹ ਬਣਾਈ ਗਈ ਹੈ ਸਾਈਟ, ਉਹਦੇ ਅਕੋਰਡਿੰਗ ਜਿਹੜਾ 8 ਡਿਜਿਟਸ ਦਾ ਪਾਸਵਰਡ ਹੁਣ ਸੇਫ ਨਹੀਂ ਹੈਗਾ। ਹੁਣ ਜ਼ਿਆਦਾਤਰ ਜਿਹੜੇ ਪਾਸਵਰਡ ਸੇਫ ਮੰਨੇ ਜਾ ਰਹੇ ਨੇ, 2 ਤੋਂ 3 ਦਿਨ ਦੇ ਵਿੱਚ ਮੈਂ ਸੈਮੀਨਾਰ ਅਟੈਂਡ ਕੀਤਾ ਸੀ IT ਦੇ ਵਿੱਚ, ਉਹਦੇ ਵਿੱਚ ਉਹਨਾਂ ਨੇ ਵੀ ਇਸ ਕੈਟੇਗਰੀ ਇਸ ਥੀਮ ਮਤਲਬ ਕਿ ਇਸ ਥੀਮ ਦੇ ਉੱਤੇ ਅਸੀਂ ਡਿਸਕਸ਼ਨ ਕੀਤੀ ਸੀ, ਅਤੇ ਉਹਦੇ ਅਕੋਰਡਿੰਗ ਉਹਨਾਂ ਨੇ ਦੱਸਿਆ ਜਾਂਦਾ ਕਿ ਜਿਹੜਾ ਤੁਹਾਡਾ ਪਾਸਵਰਡ ਸੇਫ ਹੈਗਾ ਉਹ ਹੈਗਾ ਹੁਣ 12 ਡਿਜਿਟ ਦਾ ਜਾਂ 18 ਡਿਜਿਟ ਦਾ। ਅਤੇ ਹੁਣ ਤੁਸੀਂ ਸੋਚ ਸਕਦੇ ਹੋ ਕਿ ਤੁਸੀਂ ਕਿੱਦਾਂ ਪਾਸਵਰਡ ਕ੍ਰੀਏਟ ਕਰਨਾ। ਅਤੇ ਹੁਣ ਇਹ ਆਈਡੀ ਸਿਰਫ ਤੁਹਾਨੂੰ ਫੋਰ ਐਗਜ਼ਾਮਪਲ ਵਾਸਤੇ, ਜੇ ਤੁਸੀਂ ਚੂਜ਼ ਕਰ ਸਕਣਾ ਤੁਸੀਂ ਆਪਣਾ 12 ਡਿਜਿਟ ਲਈ ਯੂਜ਼ ਕਰ ਸਕਦੇ ਹੋ ਜਾਂ 18 ਡਿਜਿਟ ਵਾਸਤੇ। ਮੈਂ ਤਾਂ ਆਪਣਾ ਨੋਰਮਲ ਯੂਜ਼ ਕਰਾਂਗਾ। ਸੋ ਓਕੇ, ਜਿੱਦਾਂ ਕਿ ਹੁਣ ਮੈਂ ਨੋਰਮਲ ਯੂਜ਼ ਕੀਤਾ, ਹੁਣ ਮੈਨੂੰ ਦੱਸਣ ਲੱਗ ਪਿਆ। ਮੈਂ ਇੱਕ ਐਕਸਟੈਂਸ਼ਨ ਪਾਈ ਹੈ ਐਕਸਟਰਾ, ਜੇ ਮੇਰਾ ਪਾਸਵਰਡ ਥੋੜ੍ਹਾ ਵੀ ਵੀਕ ਹੋਏ ਤਾਂ ਉਹ ਮੈਨੂੰ ਆਲਰੇਡੀ ਦੱਸ ਦਿੰਦਾ ਕਿ ਤੁਹਾਡਾ ਜਿਹੜਾ ਪਾਸਵਰਡ ਤੁਸੀਂ ਦੇ ਰਹੇ ਹੋ ਉਹ ਇਸ ਵੇਲੇ ਸਟਰੋਂਗ ਨਹੀਂ ਹੈਗਾ, ਮਤਲਬ ਕਿ ਤੁਹਾਡੀ ਸੇਫਟੀ ਲਈ ਨਹੀਂ ਸਹੀ ਹੈਗਾ। ਇਸ ਲਈ ਹੁਣ ਮੈਂ ਸੈਕਿੰਡ ਪਾਸਵਰਡ ਯੂਜ਼ ਕਰਾਂਗਾ। ਜਿਹੜਾ ਹੁਣ ਮੈਂ ਸੈਕਿੰਡ ਪਾਸਵਰਡ ਚੂਜ਼ ਕੀਤਾ, ਆਲਰੇਡੀ ਉੱਤੇ ਮੈਂ ਸਾਈਨ ਅਪ ਹੋ ਚੁੱਕਿਆ ਵਾਂ। ਫਿਰ ਉਹ ਆਲਰੇਡੀ ਜਿਹੜਾ ਅਸੀਂ ਸੈਕਿੰਡ ਸਟੈਪ ਕੀਤਾ ਸੀ, ਉਹਨਾਂ ਨੇ ਦੱਸਿਆ ਕਿ ਐਡ ਏ ਬੈਕਅਪ ਵਾਸਤੇ ਨਾ ਜਿਹੜਾ ਤੁਸੀਂ 2 ਸਟੈਪ ਵੈਰੀਫਿਕੇਸ਼ਨ ਹੈ ਉਹਨੂੰ ਔਨ ਕਰ ਸਕਦੇ ਹੋ। ਅਤੇ ਹਾਂ, ਉਹਦੇ ਲਈ ਤੁਸੀਂ ਔਨ ਕਰ ਸਕਦੇ ਹੋ। ਅਤੇ ਆਪਣੀ ਸੇਫਟੀ ਬਰਾਊਜ਼ਿੰਗ ਵਾਸਤੇ ਤੁਹਾਨੂੰ ਹਮੇਸ਼ਾ ਹੀ ਜਿਹੜਾ ਇਹ ਆ ਇਹਨੂੰ ਔਨ ਕੰਟੀਨਿਊ ਐਜ਼ ਏ ਕੰਟੀਨਿਊ ਟਰਨ ਔਨ ਸੇਫ ਬਰਾਊਜ਼ਿੰਗ, ਇਹ ਤੁਹਾਨੂੰ ਮਤਲਬ ਕਿ ਸੇਫ ਰੱਖੇਗਾ ਤੁਹਾਡੇ ਗੂਗਲ ਅਕਾਊਂਟ ਤੋਂ। ਹੁਣ ਤੁਸੀਂ ਜਾ ਕੇ ਕੰਟੀਨਿਊ ਟੂ ਗੂਗਲ ਅਕਾਊਂਟ, ਹੁਣ ਤੁਸੀਂ ਫਿਰ ਉੱਥੇ ਆ ਜਾਂਦੇ ਹੋ। ਹੁਣ ਤੁਸੀਂ ਕੁਛ ਵੀ ਮਤਲਬ ਕਿ ਜੋ ਵੀ ਯੂਜ਼ ਕਰਨਾ, ਤੁਸੀਂ ਆਪਣੀ ਈਮੇਲ ਯੂਜ਼ ਕਰਨੀ ਹੈ, ਤੁਸੀਂ ਈਮੇਲ ਐਡਰੈਸ ਦੇ ਵਿੱਚ ਜਾ ਕੇ ਆਪਣੀ ਈਮੇਲ ਫਿਰ ਯੂਜ਼ ਕਰ ਸਕਦੇ ਹੋ ਨੋਰਮਲ ਜਿੱਦਾਂ ਵੀ। ਇਹ ਸੀ ਹੁਣ ਇਸ ਵੀਡੀਓ ਦੇ ਵਿੱਚ ਅਸੀਂ ਕਲੀਅਰ ਕੀਤਾ। ਆਈ ਹੋਪ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ, ਕਿ ਤੁਹਾਨੂੰ ਜੋ ਵੀ ਅਸੀਂ ਈਜ਼ੀ ਸਟੈਪ ਬਾਏ ਸਟੈਪ ਐਕਸਪਲੇਨ ਕੀਤਾ ਤੁਹਾਨੂੰ ਸਮਝ ਆਇਆ ਹੋਏਗਾ। ਅਤੇ ਇਸ ਤੋਂ ਜ਼ਿਆਦਾ ਈਜ਼ੀ ਮੈਨੂੰ ਲੱਗਦਾ ਹੋਰ ਕੋਈ ਮੈਥਡ ਹੋਏਗਾ। ਅਤੇ ਫਿਰ ਵੀ ਜੇ ਤੁਹਾਨੂੰ ਕਿਤੇ ਵੀ ਤੁਹਾਨੂੰ ਡਾਊਟ ਹੋਏ ਜਾਂ ਕੋਈ ਵੀ ਪ੍ਰੋਬਲਮ ਆਏ, ਤੁਸੀਂ ਪਲੀਜ਼ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਡਿਸਕਸ ਕਰੋ, ਜਾਂ ਮੇਰੇ ਕਮੈਂਟ ਬਾਕਸ ਦੇ ਵਿੱਚ, ਜਾਂ ਮੈਨੂੰ ਮੇਰੀ ਈਮੇਲ ਐਡਰੈਸ ਜ਼ਰੂਰ ਮੇਰੀ ਇਨਫੋ ਦੇ ਵਿੱਚ ਦਿੱਤੀ ਹੋਈ ਆ। ਇਨਫੋ ਦੇ ਵਿੱਚ ਤੁਸੀਂ ਮੇਰੀ ਈਮੇਲ ਐਡਰੈਸ 'ਤੇ ਮੈਨੂੰ ਈਮੇਲ ਵੀ ਕਰ ਸਕਦੇ ਹੋ, ਜੇ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਵੀਡੀਓ ਚਾਹੀਦੀ ਹੈਗੀ, ਇਨਫੋਰਮੇਟਿਵ ਵੀਡੀਓ, ਤੁਹਾਨੂੰ ਕੁਛ ਨਹੀਂ ਸਮਝ ਆਉਂਦਾ, ਕਿਤੇ ਤੁਹਾਨੂੰ ਹੈਲਪ ਚਾਹੀਦੀ ਆ। ਅਤੇ ਚੈਨਲ ਨੂੰ ਤੁਸੀਂ ਵੀਡੀਓ 'ਤੇ ਦੇਖ ਲੈਂਦੇ ਹੋ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਆ ਕਰੋ, ਜਿੰਨਾ ਹੋ ਸਕਦਾ ਆਪਣੀ ਫੈਮਿਲੀ ਆਪਣੇ ਫਰੈਂਡਸ ਨਾਲ ਸ਼ੇਅਰ ਕਰਿਆ ਕਰੋ। ਇੰਨਾ ਸਾਨੂੰ ਵੀ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ, ਅਤੇ ਅਸੀਂ ਫਿਰ ਨਵੀਂ ਤੋਂ ਨਵੀਂ ਵੀਡੀਓ ਇਨਫੋਰਮੇਸ਼ਨ ਵਾਲੀ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਅਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਅਤੇ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ ਆਪਣੀ ਫੈਮਿਲੀ ਨਾਲ, ਆਪਣੇ ਫਰੈਂਡਸ ਨਾਲ। ਅਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖਿਓ ਸਾਰੇ ਜਣੇ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਓਕੇ ਬਾਏ।